अस्सलाम वालेकुम जी। मीर करा सारे खरीद ना लोगे वधिया होगे। लो जी चले चलते हैं, वेखते हैं फिर बहुत सारा की पकान लगे ने जनाब। की ख्याल है जी, खाना पीना केड़ा खावांगे? है जी तुहानू पता बहुत साडा वधिया वधिया ते खाने खाणांदा तां जी असीं साडी फैमिली सैट करांगे जी। बस मुक्कियां छुकियां मारनियां शुरू कर दित्तियां ने अपने डोनर कबाब। जदों तां बॉस घर नान नान पर कहिंदा डोनर बनाउण लगा ना बाहरों घट घट ही खांदे आ। क्यों बॉस जी? मेहनत लगदी है काफी डोनर बनाने वास्ते। नो रियली। अच्छा दिस क्विक। अच्छा ब्लेंडर च बो ब्रेड 50-50 इस तरह चिकन चिकन एंड मीट की मां मिक्स टुगेदर। चिकन की मां मीट की मां मिक्स टुगेदर। हां जी ਅਸੀਂ 50-50 ਤੁਸੀਂ ਕਹਿੰਦੇ ਹੋ ਨਾ ਇਹ ਕਿਹੜਾ ਜੋੜ ਹੈ ਸਾਡਾ ਜੋੜ ਹੈ ਜਿਹੜਾ ਕਿਸੇ ਦੇ ਨਾਲ। ਅੱਛਾ ਲਓ ਜੀ ਮੀਟ ਡੋਨਰ ਤੇ ਚਿਕਨ ਡੋਨਰ ਦੋਨੋਂ ਇਕੱਠੇ ਇਕੱਠੇ ਉਹ ਵੀ ਇੱਕ ਬਣਾ ਲਿਓ। ਦੋ ਕਿੱਥੇ ਬਣਨੇ? ਇੱਕੋ ਬਣਾਓ ਨੂੰ ਕਟਿਆ ਕਟਣਾ ਵੀ ਆਸਾਨ ਹੋ ਜਾਏਗਾ। ਦੈਟਸ ਵਾਈ ਆਮ ਮੇਕਿੰਗ ਸਮਾਲਰ ਵਨਸ। ਇੱਕੋ ਬਿਗ ਡਿਸ਼ ਇਸ ਈਜ਼ੀ ਟੂ ਕੱਟ ਬੌਸੀ ਅਗਰ ਦਿਮਾਗ ਇਸਤੇਮਾਲ ਕਰੋ ਨਾ। ਸ਼ਟ ਅਪ। ਹਾਂਜੀ ਮੈਨੂੰ ਇੰਗਲਿਸ਼ ਸ਼ਾਂਤੀ ਕੋਣੀ ਪਤਾ ਨਹੀਂ ਕੀ ਕਿਹਾ। ਥੈਂਕ ਯੂ ਕਿਹਾ। ਯਾ ਦੈਟਸ ਸਮਾਲ। ਅੱਛਾ पानी पा लो थोड़ा जा गरम गरम कर लिए चूल्हे ते फिर बन जाएगा जोड़े दा। वड्डे वाला गैस लाया तुहाडे हाथ ठंडे हो गए ने तुहाडी सेवा करने वास्ते ते लाया। एड्डी भी ठंड नहीं जड्डी तुहानू लग रही है की मां राती ना पिया फ्रिज है ना ते फ्रिज च फ्रीजर च थोड़ा जड्डा तुहानू। हां जी जिते माए दे हो के हुंदा मैं इंग्लिश कोनी आंदी बोझ मैं कोई पता नहीं क्या कहया जी। थापा इधर मेरे साइड ते भी आ जाए अपना जरा बंदोबस्त असीं दूर ही खलोने प्लेट बॉस जी होर किन्नियां थापियां लानियां नी इहनू एडा काम नहीं एडा तू पा लिया वक्त अपने आप नू। पक्के दी शक्ल बूथी शूथी सीधी हो जाएगी। वाह रोल हो गया एड्रेस ठीक है के और दे कट के स्मॉलर वन तो ठीक है ना आराम ना सा लेगा उठे। गॉड जस्ट गिव मी अ स्मॉलर वन आउट विल यू। अच्छा पाँच छः घंटे रख के भूल जाओ जी। कितने घंटे प्लान थोड़ा जहा सा हो गया चेंज। मैं बॉस नू कहा पूरा तो नहीं होना पूरे टब्बर नू टब्बर काफी खांदा है तो बॉस जी फिर हाउ मेनी टाइम्स हैव आई टोल्ड यू नॉट टू डू दैट। केड़ी चीज ਐਵੇਂ ਖੁੱਲਾ ਖਾਣੇ ਨੇ ਉਹ ਤਾਂ ਖੁੱਲਾ ਖਾਂਦੇ ਆ ਨੇ ਤੇ ਇਹਦੀ ਕਿਹੜੀ ਹੈ ਇਹਦੇ ਚ ਕਿਹੜੀ ਹੈ ਕਿਹੜੀ ਨਜ਼ਰ ਲੱਗਦੀ ਸੀ ਕਿਹੜਾ ਸਾਹਮਣੇ ਬਹਿ ਕੇ ਸਾਰੇ ਖਾਂਦੇ ਆ ਬਸ ਕਹਿੰਦੇ ਨੇ ਸਾਰੇ ਸਾਹਮਣੇ ਨਜ਼ਰ ਲੱਗ ਜਾਏਗੀ ਕਿਹੜਾ ਸਾਰੇ ਸਾਹਮਣੇ ਅਸੀਂ ਬਹਿ ਕੇ ਖਾਂਦੇ ਆ। ਮੈਂ ਇੰਜ ਗੱਲ ਕੀਤੀ ਹੈ ਬਹੁਤ ਜੀ ਟੱਬਰ ਨਹੀਂ ਮੈਂ ਮਸਾਲਾ ਤੁਹਾਡਾ ਥੋੜਾ ਹੋ ਗਿਆ ਤੁਸੀਂ ਇਹਦੇ ਚੋਂ ਕੱਢ ਕੇ ਇਸਤੇਮਾਲ ਵੀ ਕੀਤਾ ਸੀ ਥੋੜਾ ਤੇ ਇਸ ਤੋਂ ਬਿਹਤਰ ਹੈ ਨਾ ਹੋਰ ਚੀਜ਼ ਲੈ ਆਈਏ। ਬਹੁਤ ਜੀ ਲਿਸਟ ਬਣਾ ਤੂੰ ਤੂੰ ਲਿਸਟ ਬਣਾ। ਠੀਕ ਵਾਲੀ ਗੱਲ ਮੈਨੂੰ ਨਹੀਂ ਸਮਝ ਲੱਗੀ ਤੂੰ ਲਿਸਟ ਬਣਾ ਫਟਾਫਟ ਤੇ ਇਸ ਤੋਂ ਪਹਿਲੇ ਦੁਕਾਨਾਂ ਸਾਰੀਆਂ ਬੰਦ ਹੋ ਜਾਣ ਤੇ ਫਿਰ ਕਹਾਂਗੇ ਜੀ ਮਾਲ ਥੁੜ ਗਿਆ। ਹੁਣ ਅਸੀਂ ਫਿਰ ਆਪਣੀ ਫੇਵਰੇਟ ਇੱਕ ਚੀਜ਼ ਲੈਣੀ ਹੈ ਚਿਕਨ ਨਾਲ ਬਹੁਤ ਕਹਿੰਦੇ ਚਿਕਨ ਨੂੰ ਵੀ ਰਗੜਾ ਲਾਵਾਂਗੇ ਚਿਕਨ ਬੋਟੀਆਂ ਦੇ ਨਾਲ ਫਿਰ ਵਧੀਆ ਜਿਹਾ ਡੋਨਰ ਹੈ ਜੀ। ਇਹ ਮੈਸੇਜ ਕਰਦਾ ਜੇ ਤੁਹਾਨੂੰ ਪਤਾ ਮੈਂ ਫਿਰ ਜਾਂਦੇ ਜਾਂਦੇ ਭੁੱਲ ਹੀ ਜਾਂਦਾ ਹੁੰਦਾ। ਲਿਸਟ ਪੱਕੀ ਜੀ ਬਣਾਓ ਤੇ ਦੁਬਾਰਾ ਦੁਬਾਰਾ ਮੈਨੂੰ ਚੱਕਰ ਨਾ ਲੱਗਣਾ ਪਏ ਬਾਹਰ ਤੇ ਠੰਡ ਬੜੀ ਹੈ ਤੇ ਬਹੁਤ ਜੀ ਦਿਮਾਗ ਇਸਤੇਮਾਲ ਕਰੋ ਜਿਹੜਾ ਤੁਹਾਡੇ ਕੋਲ ਹੈ ਕੋਈ ਨਹੀਂ ਐਵੇਂ ਹੀ ਰੋਲਾ ਬਥੇਰਾ ਕੰਮ ਥੋੜਾ ਹੋ ਸੀ ਅਸੀਂ ਥੋੜੀ ਜਿਹੀ ਸਾਈਡ ਤੇ ਹੋ ਜਾਂਦੇ ਦਰਵਾਜ਼ੇ ਕੋਲ ਹੈ ਨਾ ਮੈਂ ਜੁੱਤੀ ਉਧਰ ਫਲਾਈਂਗ ਵਾਲੀ ਕਰਦੀ ਇੱਧਰ ਹੀ ਆਵੇ ਤੇ ਨਿਕਲਣਾ ਆਸਾਨ ਹੋ ਜਾਏ। ਆਏ ਹਾਏ ਬਾਹਰ ਨਿਕਲਣਾ ਦਿਲ ਕਰਦਾ ਵਾਪਸ ਅੰਦਰ ਵੜ ਜਾਈਏ ਹੈ ਜੀ। ਮੌਸਮ ਅੱਗੇ ਧੁੰਦ ਪਈ ਸੀ ਚੰਗੀ ਟਿਕਾ ਕੇ ਹੁਣ ਤਾਂ ਬਾਰਿਸ਼ ਲੈਣੀ ਸ਼ੁਰੂ ਹੋ ਗਈ ਹੈ ਜੀ। ਹੈ ਵੇਖੋ ਨਾ ਜੀ ਬਸ ਕਹਿੰਦਾ ਵਿਹਲੇ ਨਾਲ ਜਾ ਇੱਥੇ ਬੈਠਾ ਰਹੇਗਾ ਤਾਂ ਫਿਰ ਪਕਾਵਾਂਗੇ ਕਿਸ ਟਾਈਮ। ਮੈਂ ਬਹੁਤ ਹੀ ਟੈਨਸ਼ਨ ਨਾ ਲਿਓ ਮੈਂ ਗਿਆ ਤਾਂ ਆਇਆ ਸੌਦਾ ਲੈ ਕੇ ਨਿਕਲ ਹੀ ਆਇਆ ਬਾਹਰ ਰਸ਼ ਬੜਾ ਲੱਗਾ ਸੀ। ਮੈਂ ਜੀ ਸਾਨੂੰ ਪਹਿਲੇ ਫਾਰਗ ਕਰੋ ਸਾਡਾ ਬਹੁਤ ਇੰਤਜ਼ਾਰ ਕਰ ਰਿਹਾ ਗੱਡੀ ਉਹ ਬੜੇ ਦੂਰ ਖੜੀ ਕੀਤੀ ਹੈ। ਲਓ ਜੀ
आ गया माल के करन लगे चटनी आई बस चटनी रगड़ा लगा रहे नमक नमक आ रहा प्याज शायद बहुत छप छली जैसा बोजी को खास चटनी लग रही है आजा जी टेस्ट करा देव बोजी बिस्मिल्लाह इमली को ज्यादा नहीं पई है तेरी ठीक है सॉरी सॉल्ट बिल्कुल परफेक्ट है फिर बॉस कहना है ऐवे मारे दा मतलब ये सॉल्ट है कोई नहीं मैं बॉस मेरे को टेस्ट केस वास्ते करवाना होना जे तू तेनू पता है सॉल्ट में कट खाना बॉस जी न ए ते क्यों नींबू पान लगे cuz I feel like it अच्छा बॉस जी ए आ गई थोड़े जे प्याज देना ते थोड़ी जी चटनी देनी है ते नाल ला के खानी है मैं जब तक पकेगा इनू ना जरा रगड़ा लाने हैं प्याज का बूटा है स्वाद आ जाए पाकिस्तान की फीलिंग आनी शुरू हो जाए चटनी बेही रोटी खाते होंगे माहौल तो नहीं बन सकता पर असि जरा दिमाग च पुराना माहौल रख के खाइए तो स्वाद वधिया जा आ जाना थोड़ी चटनी भी पा दो मैं खोली तो फिर कहना है सारी डोल जाए तो फिर मसला बन गया बड़ी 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 मुकदी नहीं ना खाइए तो रहन दे मैं रोटी ने सेका दवा लें दे रोटी असी गर्म कर लिए वधिया जी लो जी खानी है फिर नहीं कहना पूछा नहीं लो जी प्याज थोड़ा जहा नाल ते नाल वधिया जी चटनी बिस्मिल्लाह आए फिर स्वाद आ गए यकीन करो पैसे पूरे हो गए ने लो जी अज के पाना जे ताई ओदा स्वाद आएगा ना ताई ओनु ओके कहने ना होएगा वो मेरा नेट ले ओही गल कीती सी मैं पूरा डब्बा ही पाणा उसके फिर पूरा डब्बा ही पा देने ना कलर नहीं आ रहा दा थोड़ा जा रंग पा लो कलर आ जाएगा अपने आप अजी जी चिक्का मसाला टिक्का बोटी मसाला ਇਹ ਫੋਟੋ ਬੜਾ ਵਧੀਆ ਜਿਹਾ ਲਾਉਂਦੇ ਨੇ ਪਰ ਸਵਾਦ ਇਹਦਾ ਵਧੀਆ ਹੋਵੇ ਨਾ ਹੋਵੇ ਵਾਲਾ ਦਾ ਹੀ ਗੱਲ ਹੈ ਜੀ ਅਸੀਂ ਸਲਾਦ ਫਿਰ ਉਹੀ ਪ੍ਰੋਫੈਸ਼ਨਲ ਤਰੀਕੇ ਵਾਲਾ ਜਿਹੜਾ ਕੱਟਦੇ ਆ ਉਹੀ ਕੱਟਦੇ ਆ ਅਸੀਂ ਕਿਉਂ ਕਿ ਹੁਣ ਇਹਦਾ ਪੈਂਡੀ ਵੱਟ ਗਿਆ ਅੱਲਾ ਸੋਹਣਾ ਸੋਹਣਾ ਸਲਾਦ ਕੱਟਣਾ ਬਣਦਾ ਜੀ ਇਸ ਤੋਂ ਬਗੈਰ ਤਾਂ ਤੁਹਾਨੂੰ ਪਤਾ ਬਰਗਰ ਦਾ ਸਵਾਦ ਵੀ ਨਹੀਂ ਆਉਂਦਾ ਜੇ ਸਲਾਦ ਵਧੀਆ ਜਿਹਾ ਨਾ ਹੋਵੇ ਇਹ ਨਹੀਂ ਵੇਖਣਾ ਦੇਸੀ ਭਰਾ ਕੱਟ ਕੇ ਨਹੀਂ ਰਿਹਾ ਕਿਉਂਕਿ ਮੈਂ ਇੰਜ ਹੀ ਕੱਟ ਸਕਦਾ ਮੇਰੇ ਕੋਲ ਤਾਂ ਦੂਏ ਤਰੀਕੇ ਨਾਲ ਕੱਟਿਆ ਨਹੀਂ ਜਾਂਦਾ ਜਿਨ੍ਹਾਂ ਨੂੰ ਤਾਂ ਪਤਾ ਹੈ ਉਹ ਤਾਂ ਜਾਣਦੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਤਾਂ ਵੇਖ ਰਹੇ ਹੋਣੇ ਬਾਈ ਕੀ ਰੋਲ ਹੈ ਹੋਇਆ ਬੋਸੀ ਕੰਮ ਕੰਮ ਹੋ ਗਿਆ ਓਏ ਉਹ ਬੋਸੀ ਇਹ ਕੀ ਹੋਇਆ ਤੇ ਫਟ ਹੀ ਗਿਆ ਐਕਸਪਲੋਡ ਐਕਸਪਲੋਡ ਹੋ ਗਿਆ ਐਕਸਪਲੋਡ ਬਤਾਇਆ ਹੈ ਜਸਟ ਓਏ ਹੋਏ ਕੀ ਹੋਇਆ ਬੜੇ ਐਕਸ਼ਨ ਹੈ ਐਕਸ਼ਨ ਨਾਲ ਕੀ ਹੋਇਆ Well, it didn't go as slim as I was. It went bigger. ਜਾਰੀ ਗੱਲ ਹੈ ਤੁਸੀਂ ਕਹਿੰਦੇ ਰੋਜ਼ ਡੋਨਰ ਖਾ ਖਾ ਕੇ ਫਟਦੇ ਨੋ ਅਸੀਂ ਕਦੇ ਕਦੇ ਖਾ ਜੀ ਗੋਲਾ ਬਣ ਗਿਆ ਉਹ ਜੀ ਇਹ ਪੀ ਲਓ ਯਖਨੀ ਤੁਹਾਨੂੰ ਕੰਮ ਦੇਗੀ ਸਿਹਤ ਬਣੇਗੀ ਤੁਹਾਡੀ ਨੋ ਥੈਂਕਸ ਸਹੀ ਗੱਲ ਹੈ ਕੀ ਪਤਾ ਕੋਈ ਮਾਸ ਚੜ੍ਹੀ ਹੈ ਤੁਹਾਡਾ ਬਹੁਤ ਜੀ ਸਲਿਮ ਸਲਿਮ ਕੱਟਣਾ ਤੁਹਾਡੇ ਬਹੁਤ ਜੀ ਫੋਕ ਨਾਲ ਫੜ ਲਓ ਨਾ ਜ਼ਰੂਰੀ ਹੈ ਆਦਾਂ ਕਰਨੀਆਂ ਉਹ ਥੋੜ੍ਹੇ ਰੈਸਟ ਵੀ ਕਰਨ ਦੇਣਾ ਸੀ ਨਾ ਹਾਂ ਹੁਣ ਥੋੜ੍ਹਾ ਰੈਸਟ ਕਰਨ ਦਿਓ
ਤੇ ਤਾਂ ਹੀ ਉਹ ਸੈੱਟ ਹੋਏਗਾ। ਕਿਆ ਬਾਤ ਹੈ, ਬਹੁਤ ਕੱਟ ਰਿਹਾ ਮੈਂ, ਬਹੁਤ ਤੇਰੇ ਕੋਲ ਡਿੰਗਾ ਪਿੰਗਾ ਕੱਟਿਆ ਜਾ ਰਿਹਾ, ਮੈਂ ਪ੍ਰੋਫੈਸ਼ਨਲ ਬੰਦਾ ਫਿਰ ਕੱਟ ਦਿੰਦਾ ਬਾਊ ਜੀ, ਇਹ ਨਾ ਹੋਵੇ ਬੇਇੱਜ਼ਤੀ ਹੋ ਜਾਏ। ਬੇਇੱਜ਼ਤੀ ਉਹ ਨਹੀਂ ਬੋਸ, ਉਹ ਤੂੰ ਗਲਤ ਕੱਟਿਆ ਸੀ ਤਾਂ ਕਰਕੇ ਤੇ ਇਹਦੀਆਂ ਸੈਟਿੰਗਾਂ ਸੈਟ ਨਹੀਂ, ਹੁਣ ਵੇਖੀ ਕਿੰਨਾ ਸੋਹਣਾ ਆਇਆ ਜੀ। ਐ ਕਿਆ ਵਧੀਆ ਜਨਾਬ ਜੀ, ਕਿਉਂਕਿ ਚਲੋ ਘਰ ਦੇ ਡੋਨਰ ਦੀ ਤੇ ਇੱਕ ਆਪਣੀ ਕੀ ਟੇਸਟ ਹੁੰਦੀ ਹੈ, ਕਿਉਂਕਿ ਬੋਸ ਮੇਰਾ ਬਣਾਉਂਦਾ, ਤੁਹਾਡੇ ਕੋਲ ਸਾਡਾ ਬੋਸ ਨਹੀਂ ਤੇ ਨਾਲ ਅੱਜ ਬੋਟੀਆਂ ਵੀ ਅਸੀਂ ਖਾਣੀਆਂ ਨੇ ਬੜੀਆਂ ਵਧੀਆ ਜੀਆਂ, ਤਾਂ ਮੈਂ ਚਲੋ ਇਹਨੂੰ ਰਗੜਾ ਲਾਉਂਦੇ ਹਾਂ ਤੇ ਯਕੀਨ ਕਰੋ ਬੜਾ ਫਾਇਦਾ ਜਿਹਾ ਹੋ ਗਿਆ ਨਾ, ਫੋਕ ਮੇਰੀ ਫਸ ਗਈ ਬੋਸ ਜੀ, ਹੁਣ ਇਹਨੂੰ ਮੈਂ ਫੋਕ ਨੂੰ ਸਾਈਡ 'ਤੇ ਕਰਾਂ ਅਤੇ ਫਿਰ ਹੀ ਕੱਟਾਂਗੇ ਬਕਾਇਆ। ਬਕਾਇਆ ਤੁਹਾਨੂੰ ਪਤਾ ਸਾਹਮਣੇ ਸਾਰਾ ਵਧੀਆ ਜਿਹਾ ਅਸੀਂ ਕੱਟ ਲਿਆ, ਮੈਂ ਨਹੀਂ ਕੱਟਿਆ ਬੋਸ ਕੱਟਿਆ, ਮੈਂ ਆਪਣੇ ਮੂੰਹ ਐਵੇਂ ਤਾਰੀਫ ਕਰ ਰਿਹਾ ਨਹੀਂ ਤਾਂ ਬੋਸ ਪਿੱਛੋਂ ਕਹਿਣਾ ਲੈ ਕੰਮ ਸਾਰਾ ਮੈਂ ਕੀਤਾ, ਤਾਰੀਫਾਂ ਦੋ ਆਪਣੀਆਂ ਕਰ ਰਿਹਾ ਤਾਂ ਬੋਸ ਤੁਸੀਂ ਕੱਟ ਸਕਦੇ ਹੋ। ਗਿਆ ਬੋਸ ਜੀ, ਲਓ ਜੀ ਵੇਖ ਲਓ ਜੀ, ਬਹੁਤ ਰਗੜਾ ਰੁਗੜਾ ਲਾ ਲਿਆ ਹੈ, ਕੱਢ ਲਿਆ ਬੋਸ ਜੀ ਸਾਰਾ। ਬੋਸ ਜੀ ਬੋਟੀਆਂ ਕੱਢੋ, ਬਣੀਆਂ ਨੇ ਕਿ ਸੁੱਕ ਹੀ ਗਈਆਂ ਨੇ, ਇਹ ਬਹੁਤ ਬਜ਼ਾਰੀ ਮਸਾਲੇ ਪਾਏ ਨੇ, ਇਹਦੀ ਸ਼ਕਲ ਵੀ ਬਜ਼ਾਰੀ ਲੱਗ ਰਹੀ ਹੈ ਬਾਊ ਜੀ, ਇਹਨਾਂ ਦੀ ਸ਼ਕਲ ਵੀ ਬਜ਼ਾਰੀ ਲੱਗ ਰਹੀ ਹੈ। ਇਹ ਵੀ ਹੋ ਗਈਆਂ ਨੇ, ਪਤਾ ਲੱਗਦਾ ਇਹ ਮਹਿੰਦੀ ਲੱਗੀ ਹੈ ਸਾਈਡ 'ਤੇ, ਬਜ਼ਾਰੀ ਮਸਾਲੇ ਪਾਓ ਅਤੇ ਬੋਟੀਆਂ ਫਿਰ ਇਹੀ ਬਣੀਆਂ ਨੇ, ਸਵਾਦ ਦਾ ਪਤਾ ਕੋਈ ਨਹੀਂ ਬਾਊ ਜੀ, ਇੱਕ ਬੋਟੀ ਕੱਢ ਕੇ ਦਿਓ ਨਾ, ਮੈਂ ਕੁਝ ਮਾੜਾ ਜਿਹਾ ਟੇਸਟ ਵੀ ਕਰ ਲਿਆ, ਮਾੜੀ ਜਿਹੀ ਬੋਟੀ ਟੇਸਟ ਵੀ ਕਰ ਲੈਂਦੇ ਹਾਂ, ਬਿਸਮਿਲ੍ਲਾ। ਬੜੀਆਂ ਸੋਹਣੀਆਂ ਬਾਜ਼ਾਰ ਜਿਵੇਂ ਮਿਲੀਆਂ ਨੇ, ਆਹ ਮਿਰਚਾਂ ਵੀ ਟਕਾ ਕੇ ਪਈਆਂ ਨੇ, ਪਤਾ ਨਹੀਂ ਮੇਰੇ ਮੂੰਹ ਤੇ ਪਤਾ ਲੱਗੇ ਨਾ ਲੱਗੇ, ਮੇਰੀ ਟਿੰਡ ਤੇ ਪਤਾ ਲੱਗ ਜਾਂਦਾ ਕਿਉਂਕਿ ਪਾਣੀ ਨਾਲ ਸਿੱਝੀ ਹੁੰਦੀ ਹੈ, ਪਤਾ ਲੱਗਦਾ ਬਾਰਿਸ਼ ਲੈ ਰਹੀ ਮੇਰੇ ਟਿੰਡ ਤੇ, ਜਿਵੇਂ ਮਰਜਾ ਮੰਨ ਬੜੀ ਸੋਹਣੀ ਲੱਗਦੀ ਹੈ, ਭਾਵੇਂ ਜਿਹੜੀ ਮਰਜ਼ੀ ਹੋਵੇ, ਕੁਝ ਕਿਉਂ ਟੋਟੇ ਟੋਟੇ ਕਰ ਰਹੇ ਕਿਉਂ। ਅੱਛਾ ਅੱਛਾ, ਨਿੱਕੀ ਵਾਸਤੇ ਤਿਆਰ ਹੋ ਰਿਹਾ ਪੋਸ਼ਨ, ਹਜੇ ਦੁਕਾਨ ਬਹੁਤ ਅਸੀਂ ਲਾ ਦਿੱਤੀ ਹੈ, ਫਟਾਫਟ ਲਾਓ ਬਾਊ ਜੀ, ਉਹ ਨਾ ਮੇਰੇ ਕੋਲ ਕੋਈ ਸੁਣ ਨਹੀਂ ਸ਼ਾਮ ਦੇ ਟਾਈਮ, ਉਹੀ ਆਖਿਆ ਸ਼ਾਮ ਦੇ ਟਾਈਮ ਕੋਈ ਹੋਰ ਨਾ ਮੇਰੇ ਕੋਲ ਸੁਣ ਲਈ, ਟਰਾਈ ਇਟ ਬਿਫੋਰ ਯੂ ਬਾਏ ਇਟ, ਯਪ ਇਟ ਡੈਫਨੀ ਵਿਲ ਬੀ ਬਾਇੰਗ ਅਗੇਨ, ਅੱਛਾ ਜਸਟ ਟਰਾਈ ਇਟ, ਫਿਰ ਕੀ ਹੋਏਗਾ, ਬਾਹਰ ਵੈਸੇ ਵੀ ਠੰਡ ਬਥੇਰੀ ਹੈ, ਦੈਟਸ ਵੇਅਰ ਯੂ ਵਿਲ ਬੀ ਗੋਇੰਗ, ਤੇ ਇਹਦੇ ਮਤਲਬ ਹੈ ਹੱਥੋਂ ਲੈ ਰੱਖੀਏ, ਗਰਮੀ ਤਾਂ ਬੰਦਾ ਫਿਰ ਬਰਦਾਸ਼ਤ ਕਰ ਲੈਂਦਾ, ਆ ਜੀ ਨਿੱਕੀ ਦਾ ਫੂਡ ਤਿਆਰ ਹੋ ਗਿਆ ਜੀ, ਡੋਨਰ ਵਧੀਆ ਜਿਹਾ ਦੇ ਨਾਲ ਵਧੀਆ ਜਿਹਾ ਨਾਨ ਹੈ ਜੀ, ਗੋ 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 ਗੋ, ਲਓ ਜੀ ਸਰਵਿਸ, ਓ ਸੌਰੀ, ਸੀ ਦਿਸ ਇਜ਼ ਵਾਈ ਆਈ ਡੋਨਟ ਪੁੱਟ ਟੂ ਮਚ ਚਿਲੀਜ਼ ਔਨ ਇਟ, ਮੈਂ ਕਹਿੰਦਾ ਬਾਊ ਜੀ ਸਪੈਸ਼ਲ ਨਾਨ ਬਣਵਾਏ ਨੇ, ਗਰਮਾ ਗਰਮ ਹੈ, ਠੰਡੇ ਹੋ ਜਾਣ, ਦੇ ਗਨ ਸਟੇ ਵਾਰਮ, ਵਾਰਮ ਪਿਛੋਂ ਟੱਕਣ ਬੰਦ ਕਰ ਦੇ ਉਹਦਾ, ਨਹੀਂ ਤੇ ਉਹ ਵੀ ਠੰਡਾ ਹੋ ਜਾਸੀ, ਚਲੋ ਵਾਈ ਡਿਡਨਟ ਯੂ ਹੈਲਪ, ਤੁਹਾਨੂੰ ਪਤਾ ਮੇਰਾ ਕੀਤਾ ਹੋਇਆ ਕੰਮ ਤੁਹਾਨੂੰ ਪਸੰਦ ਕੋਈ ਨਹੀਂ, ਬੇਇੱਜ਼ਤੀ ਕਰਾਉਣ ਦਾ ਮੈਨੂੰ ਸ਼ੌਕ ਕੋਈ ਨਹੀਂ, ਕੰਮ ਕਰਨਾ ਚੁੱਪ ਚੰਗੀ ਹੈ, ਕਿਉਂ ਜੀ ਇਹਦੇ 'ਚ ਫਾਇਦਾ ਬੜਾ ਹੁੰਦਾ, ਬੇਇੱਜ਼ਤੀ ਘੱਟ ਹੁੰਦੀ ਹੈ, ਇੱਜ਼ਤ ਇੱਜ਼ਤ ਜ਼ਿਆਦਾ ਹੁੰਦੀ ਹੈ ਜਿਹੜੀ ਪਹਿਲੇ ਵੀ ਕੋਈ ਨਹੀਂ, ਲਓ ਜੀ ਵੇਖ ਲਓ ਜੀ ਕਿੰਨਾ ਸੋਹਣਾ ਜਿਹਾ ਨਾਂ ਜੀ, ਚਿਕਨ ਟਿੱਕਾ ਬੋਟੀ ਅਤੇ ਨਾਲ ਵਧੀਆ ਦਾ ਡੋਨਰ ਮੀਟ, ਕਿਆ ਬਾਤ ਹੈ, ਕੈਨ ਯੂ ਕਾਲ ਦਾ ਨੈਕਸਟ ਚਾਈਲਡ, ਅੱਛਾ ਜੀ ਕਿਹੜਾ ਵੱਡਾ ਛੋਟਾ, ਬਿਗ ਵਨ, ਅੱਛਾ ਅੱਜ ਬ੍ਰੈਕਫਾਸਟ ਤੋਂ ਬਗੈਰ ਹੀ ਰਿਹਾ, ਚਲੋ ਜੀ ਬੁਲਾ ਲੈਂਦੇ ਹਾਂ, ਜਿਹੜਾ ਦਿਲ ਕਰਦਾ ਬਹੁਤ ਹੀ ਦਿਓ, ਕੋਈ ਮਸਲਾ ਨਹੀਂ, ਭਾਂਦੇ ਹੋ ਭਾਂਦੇ ਹੋ, ਬਹੁਤ ਹੀ ਮੈਂ ਫਸੀ, ਕਦੇ ਮੈਂ ਕੰਪਲੇਨ ਕੀਤੀ ਹੈ, ਤੁਸੀਂ ਲੂਣ ਮਿਰਚਾਂ ਜ਼ਿਆਦਾ ਪਾਈਆਂ ਨੇ, ਘੱਟ ਪਾਈਆਂ ਨੇ, ਨਾ ਆਮ ਟਾਕਿੰਗ ਅਬਾਊਟ ਵੈਨ ਵੀ ਡੂ ਸਟਫ ਲਾਈਕ, ਅੱਛਾ ਇਹ ਘੱਟ ਅਸੀਂ ਹੋਰ ਕੁਤਰੇ ਨੇ ਥੋੜ ਗਏ ਸੀ, ਆਇਆ ਹੈ ਬਹੁਤ ਹੀ ਜ਼ਿਆਦਾ ਨਹੀਂ, ਠੀਕ ਹੋ ਗਿਆ, ਇਹ ਖਾਣਾ ਬੋਲ ਕੇ ਖੰਬੇ ਜੜਾ ਲਾਈਕ ਖੰਬੇ, ਤੁਹਾਨੂੰ ਡਾਕਟਰ ਮਨਾ ਕੀਤਾ ਵਈ ਖੀਉ ਖੰਬੇ ਨਹੀਂ ਖਾਣੇ, ਇਹਨਾਂ ਵਾਲੇ ਖੀਉ ਖੰਬੇ ਮੁੱਕਦੇ ਹੀ ਨਹੀਂ, ਨਾ ਖਾਈ ਉਸ ਬਣਾ ਜੀ ਸਪੈਸ਼ਲ ਜਿਹਾ, ਉਸ ਕਹਾਂ ਜੀ ਤੇਰੇ ਵਾਸਤੇ ਸਪੈਸ਼ਲ ਹੈ ਜੀ, ਮੇਕਅਪ ਸ਼ੇਕਅਪ ਕਰਾ ਕੇ
संडे रोस्ट डिनर साढ़ा अज तैयार हो गया वेख लो बहुत सोना इधर उधर गर्म शर्म किया थोड़ा जहा ठंडा भी हो गया तुम्हें पता फ्रीजिंग कोल्ड वैदर है तो ऑलमोस्ट साढ़ा खाना शाना सोल्ड हो गया बचने वाली कोई उम्मीद नहीं बकाया जरा बच गया ब्रेड तो ला के इन खावे दूसरे दिन ठीक है बाबू जी कडो फिर इन सोस पा दो लिया दो सारे पास बस बहुता बहुत जी ना खाइए तो माड़ा जहा टच मेयोनेज़ का भी करा दो ना डॉक्टर कह दी थोड़ी मेयोनेज़ भी खानी है मेयोनेज़ की कमी है तेरी बॉडी च मैं पूरी कर लें चला जी वधिया जे नान अज असीं बाहर होटल तों लिया क्योंकि अगर असीं रेडीमेड वाले नान इस्तेमाल करते हैं ज़्यादा असीं इस्तेमाल करते हैं अजदा दे जिहड़े नान हुंदे ने कितें पुछिया सी जी फिर भाई नान कितों लिया उतों अजदा वाले ते नान वधिया जे देसी जे होटल तों बिस्मिल्ला रोटी हाउस तों लैंदे ने मैं जी उन्हां दे नान ट्राई करदे आं वधिया जे कह हन कि नहीं पर पता ठंड इतनी पै रही है गर्मा गर्म नान लिया ना मिनट जी ठंडे हो जाते फिर माइक्रोवेव च पा के गर्म करने पैदे बिस्मिल्ला अज फिर चिकन बाजारी मसाला चिकन तो कर दा कि वह भी होटल तू लिया माशाल्लाह सोहना जहा अज का डिनर खादा असि भी शेयर किया भैन भरा ठीक है जी असं जाके बह गए सिंह फसा के असं आराम के नाल खाने तो जिंदगी रही तो फिर थोड़े ना मुलाकात होएगी अगर वेले हो तो गेड़ा छेड़ा लाते रहा करो सबसक्राइब भी कर दिता करो तो लाइक भी कोई पैसे नहीं लगते ठीक है जी कह दिता हूं मैं तो लाजमी करोगे तो उम्मीद है तुम मन नहीं लेंगे मेरी माड़ी चंकी गल